ਕੰਡਿਆ ਦੇ ਨਾਲ ਹੁੰਦੀ ਯਾਰੀ ਵਹਿੰਦੇ ਪਾਣੀਆਂ ਦੀ ਬਿਨਾਂ ਫਲਾਂ ਦੇ ਕਦਰ ਨਾ ਪੈਂਦੀ ਰੁੱਖਾਂ ਟਾਹਣੀਆਂ ਦੀ ਮਹਿਕਾਂ ਵਾਲੇ ਫੁੱਲ ਤੇ ਭੌਰੇ ਆਉਣ ਬਹਾਰਾਂ ਨੂੰ ਚਿੜੀਆਂ ਚੀਕਣ ਬੋਲਣ ਕੋਇਲਾਂ ਕਰਨ ਵਿਚਾਰਾਂ ਨੂੰ ਕਦੇ ਜੁਦਾਈਆਂ ਬਾਜੋਂ ਡਿੱਗਦੇ ਹੰਝੂ ਖਾਰੇ ਨਾਲ ਬਿਨਾਂ ਮਲਾਂ ਦੇ ਬੇਰੀ ਲੱਗਦੀ ਪਾਰ ਖਰਾਰੇ ਨਾਲ ਇੱਥੇ ਗੱਲਾਂ ਕਰਦੇ ਪੰਛੀ ਵੇਖੇ ਕੁਦਰਤ ਰਾਣੀ ਨਾਲ ਬਿਨਾਂ ਤੇਲ ਦੇ ਕੋੜਾਂ ਨੂੰ ਕੋਈ ਪਾਉਂਦਾ ਪਾਣੀ ਨਾਲ ਕਿੱਦਾਂ ਕੋਈ ਸਮਝਾਵੇ ਇੱਥੇ ਉਲਝੀ ਤਾਣੀ ਨੂੰ ਕਰਮਾ ਕਾਂਡਾ ਵਿੱਚ ਫਸ ਗਿਆ ਪੜਦੇ ਨਹੀਂ ਗੁਰਬਾਣੀ ਨੂੰ ਮਾਂ ਬਾਪ ਦੇ ਵਰਗਾ ਕੋਈ ਨਾ ਕੀਮਤੀ ਗਹਿਣਾ ਏ ਮਾਂ ਚੋਂ ਲਿਖਿਆ ਉਸਦਾ ਮੁਰਤਾ ਪੈਣਾ ਏ।